हाँ जी, अस्सलाम वालेकुम। की हाल है सब दोस्तों का? उम्मीद करना जनाब तुसी सारे बिल्कुल ठीक ठाक होगे, और मैं भी अल्लाह दे फजलो करम नाल बिल्कुल ठीक ठाक हाँ। और आज एक और नवा वीडियो लैके जनाब थोड़ी खिदमत च हाजिर होए हाँ। सुनो, बर्फ हर पासे जनाब पई है, ये तो तुहानू तकरीबन हर वीडियो च नज़र आ रही है, और वाकई कि काफ़ी सारी पई है। हालांकि इतनी उम्मीद भी नहीं सी जितनी इस दफा बर्फ पई है। बहरहाल चलो कोई नहीं, इस भी रब दे कम्मां च बेहतरी होंगी, क्योंकि काफ़ी दोस्त जड़े ने बेचारे कम्मां तो वेले सी, उन्हां दे रुकजार लग गए ने। बड़ी गल होंदी क्योंकि वह बैठे होंगे ने जेड़े बर्फ वास्ते, जेड़े देसियां बंदे को खासकर काम करते हैं, वो तो बेचारे सीजन ते ही होंगे ने, वो इंतजार करते होंगे ने कदू बर्फ पवे, क्योंकि ए बर्फ तो बाद फिर दूसरा सिलसिला होना है। ए बजरी पई है थले, तुहानू ना नज़र शायद नहीं आ रही होनी हूँ बर्फ दे विच, क्योंकि इस तो बाद फिर ये बजरी पेन बजरी जी है ये तो उतारनी है, मसलन कट्ठी करनी है, और ब्लोशर मारना होंदा है, और बहरहाल काफ़ी मुश्किल तरीके नाल ना। ते दोस्तों आज का वीडियो जनाब कोई इस तरह है कि स्वीडन के बारे, और स्वीडन जेड़ा इस वक्त मौजूदा हालात दे विच यूरोपा विचों सब तो बेस्ट स्वीडन है। मैं अपने अंदाजे नाल, क्योंकि मैं जितना अरसा हो गया इतने उस हिसाब नाल कह रहा, और एक गल होर है, अगर तो किसी का काम किसी भी मुल्क अच्छा है फिर तो उन्होंने वही अच्छा मुल्क लगता है। अगर किसी के फैमिली बच्चे उन्होंने कोल ने, काम सैट है, बेहतरीन है, जबरदस्त है। और अगर हाँ, क्योंकि असी लोग अपने बीवी बच्चों वास्ते ही करने ना इतने मेहनत मजदूरी, कई बेचारे दस दस साल हो जाते हैं। यूनान से एक दोस्त साढ़े जनाब मेरी, वो 14 साल के 13 साल बाद गए ने पाकिस्तान, तो इतना अरसा फिर तुम्हें पता है रहना ढेर सारा काम होंगे। तो मैं पहले गल की ना, अगर तो किसी का काम सही है और किसी के बच्चे को फैमिली को सारिया सहूलत हैं ने, बंदा ज़्यादातर बीवी बच्चों वास्ते ही करता है ना, माँ प्यो भी चलो अपनी जगह, तो ज़्यादातर जोड़ा बाहर है वो तो बंदे का ही दिल हों कि चलो साढ़े बच्चों का कुछ बन जाए, इतने कल पढ़न लिखन किसी पासे लग जाएंगे। क्योंकि जर्मन बहुत अच्छा मुल्क है, ये कोई शक नहीं। बहरहाल जर्मन के जड़े ने कोई हिसाब किताब थोड़े मुख्तलिफ ने, उन्होंने लैंग्वेज कोर्स चाहिए उत्थे, तुहानू जर्मन दे विच अगर तो तुसीं लैंग्वेज कोर्स अगर नहीं कीते तो तुहानू पेपर नहीं मिलन लगे। क्योंकि मेरे काफ़ी दोस्त जड़े ने उन्होंने मैं कहा कि तुसीं इस बारे भी वीडियो बनाइयो, तो मैं और जरा तुहानू दस रहा हूँ जेडे हालात जा रहे ने यूनान, इटली, स्पेन, फ्रांस, ये सब तकरीबन वेट कर रहे ने बंदे कि सानू वो पेपर वो कार्ड मिले जड़ा यूरोप जिदे इजाजत होंगी काम करन दी, ते असी फटाफट जाइए ते जाके उत्थे चलो अपने फैमिली बच्चों नू बुलाइए। ते जी दोस्तों चलने मजीद अगे वीडियो की तरफ, और वेखो जनाब बर्फ दे मैदान दे विचों सी गुजर रहा, और मैं कहा चलो अगे चलना मजीद ऐ वीडियो मैं अंदर बह के भी बना सकना। बहरहाल सिर्फ तुहाडे दोस्तों वास्ते एक रियल चीज़ पेश कर रहा, और यह कोई सॉफ्टवेयर नाल नहीं बनाई बर्फ, ये ओरिजिनल है। हाँ जी, क्योंकि अजकल सॉफ्टवेयर भी आ गए ने, अगर तुसी गल्लां कर रहे हो अगे कैमरे दे ते पिछू तुसी ओ बेशक अपना बैकग्राउंड चेंज कर सकते हो, यूरोप का लगा सकते हो, किसी भी मुल्क का, और मैं वेखे ने अक्सर लगे हुए। बारा मनु ये चीज़ा बिल्कुल नहीं पसंद, मैं कहना एक जड़ी रियल चीज़ होंगी वो ही अच्छी होंगी। तो जनाब अगे आने मजीद वीडियो की तरफ कि स्वीडन दे विच आखिर केड़िया सहूलत ने फैमिली दियाँ, क्यों वाम का रुझान इधर है ज़्यादा, वो की वजह है? हाँ जी, उसकी मेन वजह है कि स्वीडन च अगर असी आने, अगर असी यूनान हाँ या इटली हाँ, असी फैमिली बुलाने मिसाल के तौर पर, सानू कितना उन्होंने कार्ड देना जी, साल का
ਸਟਾਰਟਿੰਗ 'ਚ ਹੋ ਸਕਦਾ ਆਉਂਦਿਆਂ 6 ਮਹੀਨੇ ਦਾ, ਸਾਲ ਦਾ ਜਾਂ 2 ਸਾਲ ਦਾ, ਮਿਸਾਲ ਦੇ ਤੌਰ 'ਤੇ ਕਿਸੇ ਵੀ ਤੁਸੀਂ ਮੁਲਕ 'ਚ ਹੋ, ਯੂਰਪ ਦੇ ਵਿੱਚ ਕਈਆਂ 'ਚ ਹੋ ਸਕਦਾ 5 ਸਾਲ ਦਾ ਵੀ, ਬਹਰਹਾਲ ਸਵੀਡਨ ਵਾਹਿਦ ਮੁਲਕ ਹੈ। ਅਗਰ ਤੁਸੀਂ ਇੱਥੇ ਆਉਂਦੇ ਹੋ ਤਾਂ ਤੁਹਾਨੂੰ ਜਨਾਬ ਮੇਰੀ ਫੈਮਿਲੀ ਦੇ ਬੱਚਿਆਂ ਦੇ 5-5 ਸਾਲ ਦੇ ਕਾਰਡ ਮਿਲਦੇ ਨੇ, ਕਿਉਂਕਿ ਯੂਨਾਨ ਅਸੀਂ ਰਹੇ ਹਾਂ ਔਰ ਯੂਨਾਨ ਅਸੀਂ ਵੇਖਿਆ ਜਨਾਬ ਸਾਡੇ ਬੰਦਿਆਂ ਦੀਆਂ ਵਬੀਓ ਸੀ, ਉਹਨੂੰ ਕਹਿੰਦੇ ਨੇ ਵਾ ਇੱਕ ਲੈਟਰ, ਉਹ ਜਿਸ ਵੇਲੇ ਤੁਸੀਂ ਪੇਪਰ ਜਮ੍ਹਾਂ ਕਰਾਉਂਦੇ ਹੋ ਨਾ ਤਾਂ ਉਹ ਤੁਹਾਨੂੰ ਇੱਕ ਪੇਪਰ ਦਿੰਦੇ ਨੇ, ਵਾ ਜਿਸ ਵੇਲੇ ਤੇਰਾ ਕਾਰਡ ਆਇਆ ਤਾਂ ਤੈਨੂੰ ਦੱਸਾਂਗੇ। ਔਰ ਉਹ 2 ਸਾਲ ਦਾ ਕਾਰਡ ਆਉਣਾ ਹੁੰਦਾ ਫਸਟ ਟਾਈਮ ਫੈਮਿਲੀ ਦਾ, ਅਤੇ ਉਹ ਕੀ ਪਤਾ ਸਾਲ ਬਾਅਦ ਜਾਂ 2 ਸਾਲ ਬਾਅਦ ਤੁਸੀਂ, ਕਿਉਂਕਿ ਉਹ ਜਿਹੜਾ ਲੈਟਰ ਹੁੰਦਾ 1 ਸਾਲ ਦਾ ਹੁੰਦਾ, ਉਹ ਤੁਹਾਨੂੰ ਫਿਰ ਜਾਣਾ ਪਵੇ ਉਹ ਨਿਊ ਲੈਣ, ਬਜਾਏ ਉਹ ਤੁਹਾਨੂੰ ਕਾਰਡ ਦੇਣ ਦੇ ਤੁਹਾਨੂੰ ਫਿਰ ਲੈਟਰ ਕਾਰਡ ਦੇਣ ਦੇ। ਇਤਨੀ ਜ਼ਲਾਲਤ ਅਤੇ ਖੁਆਰੀ ਉੱਥੇ ਜਿਹਦਾ ਹਿਸਾਬ ਨਹੀਂ। ਔਰ ਇੱਥੇ ਮੈਂ ਵੇਖਿਆ, ਯਕੀਨ ਕਰੋ, ਬੰਦੇ ਆਏ ਨੇ ਯੂਨਾਨ ਤੋਂ ਆਏ ਨੇ, ਇਟਲੀ ਤੋਂ ਆਏ ਨੇ, ਔਰ ਕਾਫੀ ਸਾਰੇ ਮੁਲਕਾਂ ਤੋਂ। ਉਹਨਾਂ ਕੋਲ ਤਕਰੀਬਨ 4-4, 5-5 ਬੱਚੇ ਨੇ ਉਹਨਾਂ ਦੇ ਜਨਾਬ, ਔਰ ਉਹਨਾਂ ਨੂੰ ਕੀ ਆਮਦਿਆਂ ਉਹਨਾਂ ਨੇ ਪੇਪਰ ਜਮ੍ਹਾਂ ਕਰਾਏ ਨੇ। ਅਗਰ ਕੰਮ ਟੈਕਸ ਸਹੀ ਜਾ ਰਿਹਾ ਤਾਂ ਉਹ ਅੰਦਾਜ਼ੇ ਨਾਲ ਜਨਾਬ ਮੇਰੀ ਤੁਹਾਡੇ 2-4-6-8 ਮਹੀਨੇ ਇਹ ਟਾਈਮ। ਔਰ ਤੁਹਾਨੂੰ ਅੱਗੇ ਵੀ ਮੈਂ ਦੱਸਿਆ ਕਿ ਡਿਸੀਜਨ ਜਿਹੜੀ ਡੇਟ ਹੈ ਉਹ ਬਿਲਕੁਲ ਨਹੀਂ ਹੈ, ਕਿਉਂਕਿ ਇਹ ਨਹੀਂ ਕਹਿਣਾ ਕਿ ਮੈਂ ਪੇਪਰ ਜਮ੍ਹਾਂ ਕਰਾਏ ਨੇ ਤਾਂ ਮੇਰੇ ਕਿਉਂ ਨਹੀਂ ਨਿਕਲਦੇ ਪਏ। ਇਹ ਕੇਸ ਅਫੀਸਰ 'ਤੇ ਡਿਪੈਂਡ ਹੈ, ਔਰ ਕੇਸ ਅਫੀਸਰ ਨੂੰ ਤੁਸੀਂ ਇਹ ਬਿਲਕੁਲ ਨਹੀਂ ਆ ਸਕਦੇ ਕਿ ਮੇਰੇ ਪੇਪਰ ਕਿਉਂ ਨਹੀਂ ਨਿਕਲਦੇ ਪਏ, ਕਿਉਂ ਲੇਟ ਹੋ ਰਹੇ ਆ, ਯੇ ਵੋ ਇਸ ਤਰ੍ਹਾਂ। ਅਤੇ ਅੱਜ ਜਨਾਬ ਸੂਰਜ ਵੀ ਬਹੁਤ ਹੀ ਪਿਆਰਾ ਨਿਕਲਿਆ ਹੈ, ਔਰ ਬੜੇ ਦਿਨਾਂ ਬਾਅਦ, ਔਰ ਕੋਈ ਪਤਾ ਨਹੀਂ 5-10 ਮਿੰਟ ਬਾਅਦ ਗਾਇਬ ਹੋ ਜਾਏਗਾ। ਅਤੇ ਜਨਾਬ ਉਹ ਗੱਲ ਕਰ ਰਹੇ ਸੀ ਕਿ ਇੱਥੇ ਮੈਂ ਖਾਸ ਕਰ ਵੇਖਿਆ, ਫਿਰ ਤੁਹਾਡੇ ਬੱਚੇ ਆ ਜਾਂਦੇ ਨੇ, ਅਗਰ ਤੁਹਾਡੇ 2 ਬੱਚੇ ਨੇ ਤੁਹਾਨੂੰ ਉਹਨਾਂ ਦਾ 120 ਯੂਰੋ, ਇੱਕ ਬੱਚਾ ਉਹਦਾ 120 ਯੂਰੋ ਮਿਲਣਾ, 2 ਨੇ ਉਹ ਤੁਹਾਨੂੰ ਉਹ ਜੂੰ ਜੂੰ, ਅਗਰ ਬੱਚੇ ਜ਼ਿਆਦਾ ਨੇ ਉਹ ਵਧਾਉਂਦੇ ਜਾਣਗੇ, ਅਗਰ ਤੁਹਾਡੇ 3 ਨੇ ਉਹ ਤੁਹਾਨੂੰ 5-5.5 ਯੂਰੋ, ਅਗਰ 4 ਨੇ ਤੁਹਾਨੂੰ 700 ਯੂਰੋ, 7000 ਕਰੋੜ, ਔਰ ਅਗਰ 5 ਨੇ ਉਹ ਇਸ ਤਰ੍ਹਾਂ ਉਹ ਵਧਾਉਂਦੇ ਜਾਂਦੇ ਨੇ। ਔਰ ਇਹ ਕਾਫੀ ਸਾਰੀਆਂ ਸਹੂਲਤਾਂ ਹੁੰਦੀਆਂ ਨੇ, ਉਹ ਹੋਰਨਾਂ ਮੁਲਕਾਂ 'ਚ ਵੀ ਲੱਭਦੇ ਨੇ ਪੈਸੇ, ਇਹ ਨਹੀਂ ਮੈਂ ਕਹਿ ਰਿਹਾ, ਕਿਉਂਕਿ ਸਾਡਿਆਂ ਦੋਸਤਾਂ ਕਾਫੀਆਂ ਨੂੰ ਮੌਕਾ ਮਿਲਦਾ ਥੱਲੇ ਨਾ ਕੋਈ ਲਿਖਣ ਦਾ ਕਿ ਬਾਈ ਜੀ ਯਹਾਂ ਵੀ ਮਿਲ ਜਾਂਦੇ ਹੈ, ਇਹ ਹੋਤਾ ਹੈ, ਵੋ ਹੋਤਾ ਹੈ। ਮੈਂ ਜਿਹੜੀ ਸਭ ਤੋਂ ਮੇਨ ਗੱਲ ਹੈ, ਪੇਪਰ ਜਲਦੀ ਨਿਕਲਦੇ ਨੇ ਪੂਰੀ ਫੈਮਿਲੀ ਦੇ, ਕੋਈ ਜਨਾਬ ਇੰਟਰਵਿਊ, ਕੋਈ ਲੰਬੇ ਚੌੜੇ ਕੰਮ ਨਹੀਂ ਹਨ, ਸਿੱਧੇ ਸਾਧੇ ਪੇਪਰ ਤੁਸੀਂ ਨਾਦਰਾ 'ਚੋਂ ਲੈ ਕੇ ਆਪਣੀ ਫੈਮਿਲੀ ਦੇ ਨਿਕਾਹ ਨਾਮਾ, ਕੋਈ ਟੈਸਟ ਨਹੀਂ ਕਰਾਈ ਦੇ ਕੋਈ ਸ਼ੈ। ਹਾਂ, ਮੈਂ ਵੀ ਹੋ ਸਕਦਾ ਕੱਲ੍ਹ ਨੂੰ ਇਹ ਰੂਲਸ ਨਿਕਲ ਆਵਣ ਕਿ ਟੈਸਟ ਵੀ ਕਰਾ ਕੇ ਲਿਆਓ, ਕਿਉਂਕਿ ਆਈਏ ਤੱਕ ਮੌਜੂਦਾ ਜਿਹੜਾ ਵਾ ਬਿਲਕੁਲ ਇਸ ਤਰ੍ਹਾਂ ਦਾ ਕੋਈ ਖਾਤਾ ਨਹੀਂ ਕਿ ਕਿਸੇ ਵੀ ਬੰਦੇ ਟੈਸਟ ਕਰਾ ਕੇ ਅਤੇ ਲਿਆਉਂਦੇ ਆਵਣ, ਕਿਉਂਕਿ ਹੋ ਸਕਦਾ ਕਈ ਟੈਸਟ ਕਰਾ ਕੇ ਦਿੰਦੇ ਆਵਣ, ਔਰ ਅਸੀਂ ਲੋਕ ਇਹਨਾਂ ਨੂੰ ਇਹ ਸਭ ਕੁਝ ਸਿਖਾਉਂਦੇ ਹਾਂ, ਕੱਲ੍ਹ ਨੂੰ ਜਿਹੜਾ ਉਹਨਾਂ ਨੇ ਜ਼ਾਹਿਰ ਫਿਰ ਆਉਣਾ ਕਿ ਉਹ ਨਹੀਂ ਹੈ, ਉਹ ਫਲਾਮ ਬੰਦੇ ਨੇ ਟੈਸਟ ਕਰਾ ਕੇ ਆਉਂਦੇ ਨੇ, ਤੁਸੀਂ ਵੀ ਲਿਆਵੋ, ਯੇ ਵੋ। ਬਹਰਹਾਲ ਆਈਏ ਤੱਕ ਮੈਂ ਇਹਨਾਂ ਦਾ ਸਿਸਟਮ ਵੇਖਿਆ, ਬਹੁਤ ਅੱਛਾ ਹੈ ਪੇਪਰਾਂ ਦਾ ਫੈਮਿਲੀ ਦੇ ਲਿਹਾਜ਼ ਨਾਲ। ਅਗਰ ਅਸੀਂ ਜ਼ਾਹਿਰ ਬਾਹਰ ਪ੍ਰਦੇਸ਼ਾਂ 'ਚ ਇਤਨਾ ਅਰਸਾ ਹੋ ਜਾਂਦਾ ਸਾਨੂੰ, ਔਰ ਯਕੀਨ ਕਰੋ ਗੋਰੇ ਸਾਨੂੰ ਆਖਦੇ ਨੇ ਯਾਰ ਤੁਸੀਂ ਕਿੱਕਣ ਰਹਿੰਦੇ ਹੋ ਫੈਮਿਲੀਆਂ ਤੋਂ ਬਗੈਰ, ਔਰ ਅਸੀਂ ਖੁਦ ਯੂਨਾਨ 'ਚ ਉਹ ਕਹਿੰਦੇ ਨੇ ਸਾਨੂੰ ਤਾਂ ਸਮਝ ਨਹੀਂ ਆਉਂਦੀ ਸਾਡੀ ਫੈਮਿਲੀ ਬੱਚੇ ਨਾ ਆਉਣ, ਤਾਂ ਅਸੀਂ ਆਖੀਏ ਪਤਾ ਨਹੀਂ ਕਿ, ਅਤੇ ਤੁਸੀਂ ਤਾਂ ਇਹਨਾਂ ਇਹਨਾਂ ਅਰਸਾ ਸਾਲ ਬਾਅਦ ਜਾਣਾ, 2 ਸਾਲ ਬਾਅਦ ਜਾਣਾ ਕਿਰੇ ਆਪਣੀ ਫੈਮਿਲੀ ਬੱਚਿਆਂ ਕੋਲ। ਲਿਹਾਜ਼ਾ ਇਸ ਵਾਸਤੇ ਹਰ ਇੱਕ ਬੰਦੇ ਦਾ ਰੁਝਾਨ ਜ਼ਿਹਨ ਇਹੀ ਹੈ ਕਿ ਅਸੀਂ ਚਲੋ ਆਪਣੀ ਫੈਮਿਲੀ ਨੂੰ ਲਿਆਵੀਏ, ਆਪਣੇ ਬੱਚਿਆਂ ਨੂੰ। ਔਰ ਇਹ ਵਾਕਈ ਮੈਂ ਖੁਦ ਮੈਂ ਇਹ ਚੀਜ਼ ਵੇਖੀ ਹੈ, ਸਵੀਡਨ ਇਸ ਲਿਹਾਜ਼ ਨਾਲ ਸਭ ਤੋਂ ਬਿਹਤਰ ਹੈ। ਔਰ ਉਹ ਬਿਹਤਰੀ ਇਹ ਕਿ ਇੱਥੇ ਅਗਰ ਆਉਂਦੇ ਨੇ ਬੱਚੇ ਤੁਹਾਡੇ, ਉਹਨਾਂ ਨੂੰ 5 ਸਾਲ ਦਾ ਕਾਰਡ ਮਿਲਦਾ, ਫੈਮਿਲੀ ਨੂੰ 5 ਸਾਲ ਦਾ, ਤੁਹਾਨੂੰ 5 ਸਾਲ ਦਾ, ਔਰ ਬਹੁਤ ਜ਼ਿਆਦਾ ਦੂਸਰਿਆਂ ਯੂਰਪਾਂ ਨਾਲੋਂ ਅੱਛਾ। ਹਾਂਜੀ, ਔਰ ਅੱਗੇ ਮੈਂ ਗੱਲ ਕਰ ਰਿਹਾ ਸੀ ਜਰਮਨ ਵੀ ਬਹੁਤ ਅੱਛਾ, ਇਹ ਨਹੀਂ ਮੁਲਕ ਸਾਰੇ ਅੱਛੇ ਨੇ ਯੂਰਪ ਦੇ, ਅਗਰ ਤੁਹਾਡਾ ਕੰਮ ਫੈਮਿਲੀ ਤੁਹਾਡੇ ਕੋਲ ਨਾ ਕਿਧਰੇ ਵੀ ਨਹੀਂ। ਮੈਂ ਖੁਦ ਹੁਣ ਮੇਰਾ ਕੰਮ ਯੂਨਾਨ ਬਹੁਤ ਅੱਛਾ ਸੀ, ਔਰ ਵੈਦਰ ਮੌਸਮ ਜਿਹੜਾ ਯੂਨਾਨ ਦਾ ਸਭ ਤੋਂ ਬੈਸਟ ਸੀ, ਕਿਰੇ ਪੂਰੇ ਯੂਰਪ ਵਿੱਚ ਇਸ ਤਰ੍ਹਾਂ ਦਾ ਮੌਸਮ ਨਹੀਂ ਹੋਣਾ ਜਿਕਣ ਦਾ ਯੂਨਾਨ ਸੀ। ਔਰ ਜ਼ਾਹਿਰ ਮਜਬੂਰੀ ਹੈ, ਆਪਣੀ ਫੈਮਿਲੀ ਬੱਚਿਆਂ ਵਾਸਤੇ ਆਏ ਹਾਂ, ਔਰ ਅੱਲਾ ਦਾ ਸ਼ੁਕਰ ਸਟਾਰਟਿੰਗ 'ਚ ਮੁਸ਼ਕਲਾਂ ਕੱਟੀਆਂ ਨੇ, ਇਹ ਨਹੀਂ ਕਿ ਵਾ ਆਉਂਦਿਆਂ ਬੰਦਾ
ਕਈ ਕਈ ਇਲਾਕੇ ਦੋਸਤਾਂ ਦੇ ਕੋਮਰਸ ਆਏ ਹੁੰਦੇ ਨੇ ਜੀ ਸਾਨੂੰ ਕੰਮ ਨਹੀਂ ਲੱਭਦਾ ਯੇ ਵੋ ਅਸੀਂ ਵਾਪਸ ਤੁਰ ਗਏ ਸੀ ਯੇ ਮੈਂ ਖੁਦ ਵਾਪਸ ਗਿਆ 2015 'ਚ ਮੇਰਾ ਦਿਲ ਹੀ ਨਹੀਂ ਲੱਗਾ ਹੁਣ ਚੌਂ ਪਾਸੇ ਬਰਫ਼ ਪਈ ਹੈ ਇੱਥੇ ਮੈਂ ਆਖਾਂ ਹਾਂ ਜੀ ਮੈਂ ਕਿੱਥੇ ਆ ਗਿਆ ਮੁਸੀਬਤ ਅੱਗੇ ਚੜ੍ਹ ਗਿਆ ਫਿਰ ਆਇਆ ਹੁਣ ਮੇਰਾ ਇਤਨਾ ਕੁ ਦਿਲ ਲੱਗਿਆ ਕਿ ਮੈਨੂੰ ਕੋਈ ਆਖੇ ਜਾ ਕੇ ਯੂਨਾਨ ਜਾ ਕੰਮ ਕਰ ਲੈ ਯੇ ਵੋ ਮੈਂ ਕਹਿੰਦਾ ਨਾ ਜੀ ਨਾ ਜਿਹੜੀ ਮੋਹ ਸਵੀਡਨ 'ਚ ਉਹ ਕਿਧਰੇ ਵੀ ਨਹੀਂ ਹੈ ਹਾਂ ਬਸ ਤੁਹਾਨੂੰ ਸਿਰਫ਼ ਔਰ ਸਿਰਫ਼ ਅਗਰ ਤੁਸੀਂ ਇੰਗਲਿਸ਼ ਜਾਣਦੇ ਹੋ ਕੋਈ ਇੱਥੇ ਆ ਕੇ ਤੁਸੀਂ ਕੋਈ 6 ਮਹੀਨੇ ਸਕੂਲ ਜਾਓ ਅਤੇ ਤੁਸੀਂ ਫਿਰ ਵੇਖੋ ਨਜ਼ਾਰੇ ਅਗਲੇ ਜੇ ਹੁਣ ਅਸੀਂ ਹਾਂ ਯੂਨਾਨ ਅੱਗੇ ਪਿੱਛੇ ਅਸੀਂ ਅਨਪੜ੍ਹ ਬੰਦੇ ਹਾਂ ਉੱਥੇ ਜ਼ਾਹਿਰ ਫਿਰ ਸਾਡੇ ਵਾਸਤੇ ਇਹ ਮੁਲਕ ਹੈ ਪੜ੍ਹੇ ਲਿਖੇ ਹਾਂ ਬੰਦਿਆਂ ਵਾਲਾ ਅਤੇ ਅਸੀਂ ਜਿਸ ਵੇਲੇ ਇੱਥੇ ਆਉਂਦੇ ਹਾਂ ਆਖਦੇ ਹਾਂ ਮਾਰੀਓ ਯਾਰ ਇੱਥੇ ਤਾਂ ਕਿਹੜੀ ਮੁਸੀਬਤ ਅੱਗੇ ਚੜ੍ਹ ਗਏ ਹਾਂ ਕੋਈ ਕੰਮ ਨਹੀਂ ਉੱਥੇ ਇੰਟਰਵਿਊ ਦੇਣ ਜਾਈਏ ਸਾਨੂੰ ਰਾਤ ਨੀਂਦਰ ਨਹੀਂ ਪੈਣ ਲਈ ਆਖਾਂਗੇ ਯਾਰ ਕਿੱਧਰ ਜਾਈਏ ਅਤੇ ਉਹ ਜਨਾਬ ਉਹਦੀ ਵਜ੍ਹਾ ਇਹ ਕਿ ਅਗਰ ਅਸੀਂ ਆ ਕੇ 6 ਮਹੀਨੇ ਸਕੂਲ ਜਾਈਏ ਤਾਂ ਤੁਸੀਂ ਆਪਣੀ ਲਾਈਫ ਚੇਂਜ ਕਰ ਸਕਦੇ ਹੋ ਇਹ ਮੁਲਕ ਇਸ ਤਰ੍ਹਾਂ ਦਾ ਕਿ ਤੁਸੀਂ ਇੱਥੇ ਆ ਕੇ ਜੋ ਕੋਈ ਕਰਨਾ ਚਾਹੋ ਇਹ ਤੁਹਾਡੀ ਹੈਲਪ ਕਰਦੇ ਨੇ ਜਿਤਨਾ ਜਨਾਬ ਮੇਰੀ ਤੁਸੀਂ ਇਹਨਾਂ ਕੋਲੋਂ ਕੋਈ ਵੀ ਕਿਸ ਕੰਮ ਸ਼ੁਰੂ ਕਰਨਾ ਉਹਦੀ ਸਪੋਰਟ ਮੰਗੋ ਜਨਾਬ ਤੁਹਾਡੀ ਹੈਲਪ ਕਰਨਗੇ ਮੈਂ ਹੁਣ ਖੁਦ ਸਟਾਰਟਿੰਗ 'ਚ 2-4 ਦਿਨ ਸਕੂਲ ਗਿਆ ਕਿਉਂਕਿ ਬਾਅਦ 'ਚ ਮੇਰਾ ਕੰਮ ਦਾ ਹਿਸਾਬ ਇਹ ਸੀ ਕਿ ਮੇਰੇ ਕੋਲ ਨਹੀਂ ਜਾਣ ਹੋਇਆ ਕਾਸ਼ ਮੈਂ 5-6 ਮਹੀਨੇ ਜਾਂਦਾ ਔਰ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਤੂੰ ਕੀ ਸਿੱਖਣਾ ਚਾਹੁੰਦਾ ਕਿਹੜਾ ਕੰਮ ਕਰਨਾ ਚਾਹੁੰਦਾ ਉਹਨਾਂ ਮੇਰੀ ਸਾਰੀ ਹੈਲਪ ਕਰਨੀ ਸੀ ਬਹਰਹਾਲ ਅਸੀਂ ਲੋਕ ਇੱਕ ਸਾਡੇ 'ਚ ਹੈ ਨਾ ਮਸਲਾ ਹੁਣ ਮੈਂ 15-20 ਸਾਲ ਯੂਨਾਨ ਰਹਿ ਕੇ ਆਇਆ ਹੁਣ ਗ੍ਰੀਕ ਲੈਂਗੁਏਜ ਜ਼ੇਨ 'ਚ ਇਸ ਤਰ੍ਹਾਂ ਬੈਠੀ ਹੈ ਕਿ ਸਾਨੂੰ ਹੁਣ ਜ਼ਹਿਰ ਲੱਗਦੀ ਹੈ ਆਖੀਏ ਨਾ ਬਸ ਸਿੱਖੀਏ ਹੁਣ ਜ਼ਾਹਿਰ ਤੁਸੀਂ ਜਿਸ ਵੇਲੇ ਇਟਲੀ ਤੋਂ ਸਪੇਨ ਤੋਂ ਫਰਾਂਸ ਤੋਂ ਜਾਂ ਕਿਸੇ ਵੀ ਮੁਲਕ 'ਚ ਆਉਣਾ ਤੁਸੀਂ ਆਖਣਾ ਸੀ ਉੱਥੇ ਇਹ ਯਾਰ ਜ਼ਬਾਨ ਸਿੱਖੀ ਸਾਨੂੰ ਇੱਕ ਵਾਰੀ ਫਿਰ ਇਹ ਮੁਸੀਬਤ ਅੱਗੇ ਚੜ੍ਹਾਂਗੇ ਯੇ ਵੋ ਅਤੇ ਉੱਥੋਂ ਆ ਕੇ ਅਸੀਂ ਥੋੜ੍ਹੇ ਜਿਹੇ ਕਨਫਿਊਜ਼ ਹੁੰਦੇ ਹਾਂ ਹਾਲਾਂਕਿ ਸਵੀਡਿਸ਼ ਲੈਂਗੁਏਜ ਜਿਹੜੀ ਹੈ ਇੰਗਲਿਸ਼ ਨਾਲ ਬਹੁਤ ਲਫਜ਼ ਮੈਚ ਕਰਦੇ ਨੇ ਔਰ ਕਾਫੀ ਸਾਰੀ ਤੁਹਾਨੂੰ ਅਗਰ ਤੁਸੀਂ 2 ਮਹੀਨੇ ਰੈਗੂਲਰ ਸਕੂਲ ਜਾਓ ਤੁਸੀਂ ਵੇਖੋਗੇ ਕਿ ਤੁਹਾਨੂੰ ਜਨਾਬ ਮੇਰੀ ਕਾਫੀ ਸਾਰੀ ਸਮਝ ਆ ਜਾਏਗੀ ਔਰ ਮੈਂ ਖੁਦ ਕੰਮ ਕੰਸਟਰਕਸ਼ਨ ਦਾ ਕਰਨਾ ਹਾਲਾਂਕਿ ਗੋਰਿਆਂ ਨਾਲ ਮੈਨੂੰ ਇੰਗਲਿਸ਼ ਅਲਫੋਂ ਬੇ ਨਹੀਂ ਆਉਂਦੀ ਜਦੋਂ ਮੈਂ ਸਵੀਡਨ 'ਚ ਆਇਆ ਅਤੇ ਬਹਰਹਾਲ ਉਹ ਮੈਂ ਕੰਸਟਰਕਸ਼ਨ ਦਾ ਕੰਮ ਕਰਨਾ ਖੈਰੀ ਮੇਰੀ ਜਨਾਬ ਮੇਰੇ ਨਾਲ ਮਾੜੀ ਚੰਗੀ ਆਪਣਾ ਕੰਮ ਚਲਾ ਲਈਦਾ ਅਤੇ ਬੋਲਦਿਆਂ ਰਹੀਦਾ ਜੀ ਅਤੇ ਇਹ ਜਨਾਬ ਵੀਡੀਓ ਸਿਰਫ ਔਰ ਸਿਰਫ ਇਸ ਵਾਸਤੇ ਸੀ ਕਿ ਵਾਕਈ ਮੈਨੂੰ ਪਤਾ ਸਾਡੇ ਭਾਈ ਨੇ ਜਿਹੜੇ ਜਿਨ੍ਹਾਂ ਦਾ ਜ਼ੇਨ ਹਿਸਾਬ ਹੈ ਕਿ ਸਾਡੇ ਬੱਚੇ ਫੈਮਿਲੀ ਅਸੀਂ ਵੀ ਉਹਨਾਂ ਨੂੰ ਲੈ ਕੇ ਆਈਏ ਹਰ ਇੱਕ ਦਾ ਖੁਆਬ ਸੁਪਨਾ ਹੁੰਦਾ ਅਸੀਂ ਖੁਦ ਇਹਦੇ ਸ਼ਾਮਿਲ ਸੀ ਔਰ ਬਹੁਤ ਅੱਛਾ ਮੁਲਕ ਹੈ ਤੁਸੀਂ ਆਪਣੇ ਬੱਚਿਆਂ ਦੀ ਲਾਈਫ ਚੇਂਜ ਕਰ ਸਕਦੇ ਹੋ ਜਿੱਧਰ ਤੁਸੀਂ ਉਹਨਾਂ ਨੂੰ ਇੱਥੇ ਡਾਕਟਰ ਬਣਨਾ ਪੁਲਿਸ 'ਚ ਬਣਨਾ ਟੈਕਸ ਆਫਿਸ 'ਚ ਐਮੀਗ੍ਰੇਸ਼ਨ 'ਚ ਇਹ ਤੁਹਾਡੇ ਬੱਚਿਆਂ ਨੂੰ ਜਿੱਧਰ ਰੱਖੋਗੇ ਨਾ ਇੱਥੇ ਸਭ ਗੈਰ ਮੁਲਕੀ ਨੇ ਟੋਟਲੀ ਹਾਂਜੀ ਔਰ ਹਾਲਾਂਕਿ ਸਵੀਡਨ ਦੀ ਆਪਣੀ ਆਬਾਦੀ ਘੱਟ ਲੱਗਦੀ ਹੈ ਗੈਰ ਮੁਲਕੀ ਜ਼ਿਆਦਾ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਅਗਰ ਮੈਂ ਟ੍ਰੇਨ 'ਚ ਬੈਠੇ ਉਹਨਾਂ 'ਤੇ ਮੈਨੂੰ ਕੋਈ 2 ਸਵੀਡਿਸ਼ ਬੰਦੇ ਨਜ਼ਰ ਆਉਣਗੇ 50 ਜਿਹੜੇ ਨੇ ਉਹ ਦੂਜੇ ਗੈਰ ਮੁਲਕੀ ਪੋਲੈਂਡ ਸ਼ਮਾਲੀਆ ਅੱਗੂ ਪਿੱਛੂ ਸਾਰੇ ਮਸਲਨ ਅਤੇ ਇੱਥੇ ਜਨਾਬ ਉਹਨਾਂ ਹਰ ਇੱਕ ਨੂੰ ਸੇਮ ਮੌਕਾ ਦਿੰਦੇ ਨੇ ਚਾਹੇ ਜੇ ਕੋਈ ਬੰਦੇ ਦਾ ਦਿਲ ਕਰਦਾ ਬਣਨ ਦਾ ਉਹਦੀ ਮਦਦ ਕਰਦੇ ਔਰ ਮੈਨੂੰ ਇਤਨਾ ਕੁ ਅੱਛਾ ਲੱਗਾ ਕਿ ਮੈਂ ਦੱਸ ਨਹੀਂ ਸਕਦਾ ਕਿ ਯਾਰ ਇਤਨੇ ਅੱਛੇ ਵੀ ਬੰਦੇ ਹੈ ਨੇ ਔਰ ਅਸੀਂ ਗ੍ਰੀਸ 'ਚ ਰਹੇ ਸੀ ਉੱਥੇ ਯੂਨਾਨ ਜਨਾਬ ਸਾਡੇ ਮਜ਼ਾਲ ਕਿਸੇ ਦਫ਼ਤਰ 'ਚ ਬੱਸਾਂ ਟ੍ਰੇਨਾਂ 'ਚ ਸਭ ਗ੍ਰੀਕੀ ਹੁੰਦੇ ਉਹਨਾਂ ਨੇ ਕਿਸੇ ਬੰਦੇ ਨੂੰ ਨਹੀਂ ਹੱਕ ਦਿੱਤੇ ਆ ਕਿ ਕੋਈ ਗੈਰ ਮੁਲਕੀ ਯਾਰ ਵਿੱਚ ਜਾ ਕੇ ਕੋਈ ਇਹੋ ਜਿਹਾ ਕੰਮਾਂ 'ਚ ਆਵੇ ਹੁਣ ਨਾ ਕੋਈ ਹੋ ਗਿਆ ਆਵੇ ਬਹਰਹਾਲ ਮੈਂ ਜਿਤਨਾ ਚਿਰ ਰਿਹਾ 15-20 ਸਾਲ ਮੈਂ ਨਹੀਂ ਵੇਖਿਆ ਕੋਈ ਵੀ ਇਸ ਤਰ੍ਹਾਂ ਔਰ ਇੱਥੇ ਬੱਸ ਚਲਾਉਂਦਾ ਅਤੇ ਗੈਰ ਮੁਲਕੀ ਟ੍ਰੇਨ ਚਲਾਉਂਦਾ ਗੈਰ ਮੁਲਕੀ ਜਹਾਜ ਏਅਰਪੋਰਟਾਂ 'ਤੇ ਨੇ ਗੈਰ ਮੁਲਕੀ ਕਾਫੀ ਸਾਰੇ ਜਨਾਬ ਮੇਰੀ ਤੁਹਾਨੂੰ ਔਰ ਅਖਲਾਕ ਇਤਨਾ ਕੁ ਅੱਛਾ ਹੈ ਕਿ ਮੈਂ ਜਨਾਬ ਦੱਸ ਨਹੀਂ ਸਕਦਾ ਲਓ ਜੀ ਗੱਲਾਂ ਮੇਰੀਆਂ ਤਾਂ ਮੁੱਕਣੀਆਂ ਨਹੀਂ ਹਨ ਵੀਡੀਓ ਕਾਫੀ ਲੰਬੀ ਹੋ ਜਾਣੀ ਹੈ ਔਰ ਅੱਜ ਦਾ ਵੀਡੀਓ ਸਿਰਫ ਇਸ ਬੇਸ 'ਤੇ ਸੀ ਕਿ ਯੂਰਪ ਵਿੱਚੋਂ ਅਗਰ ਕੋਈ ਅੱਛਾ ਮੁਲਕ ਹੈ ਇਸ ਟਾਈਮ ਬਗੈਰ ਲੈਂਗੁਏਜ ਤੋਂ ਬਗੈਰ ਇਹਨਾਂ ਚੀਜ਼ਾਂ ਤੋਂ ਪੇਪਰ ਜਿਹੜੇ ਮਿਲ ਰਹੇ ਨੇ ਉਹ ਸਭ ਤੋਂ ਬੈਸਟ ਸਵੀਡਨ ਹੈ ਔਰ ਤੁਹਾਨੂੰ ਅੱਗੇ ਵੀ ਦੱਸਿਆ ਜਰਮਨ ਵੀ ਬਹੁਤ ਅੱਛਾ ਮੁਲਕ ਹੈ ਜ਼ਬਰਦਸਤ ਹੈ ਬੜਾ ਲੈਂਗੁਏਜ ਕੋਰਸ ਨਾ ਹੁੰਦਾ ਉੱਥੇ ਤਾਂ ਵਾਮ ਕਾਫੀ ਸਾਰੀ ਟੁਰ ਜਾਣੀ ਉੱਥੇ ਵੀ ਅਤੇ ਠੀਕ ਹੈ ਜਨਾਬ ਅੱਜ ਦਾ ਵੀਡੀਓ ਅਸੀਂ ਖਤਮ ਕਰਨੇ ਇੱਥੇ ਹੀ ਇਨਸ਼ਾਅੱਲਾ ਬਹੁਤ ਜਲਦ ਨਵੇਂ ਵੀਡੀਓ ਨਾਲ ਹਾਜ਼ਰ ਆਵਾਂਗੇ ਦੁਆਵਾਂ 'ਚ ਯਾਦ ਰੱਖੀਓ ਰੱਬ ਸੋਹਣੇ ਦੇ ਵਾਲੇ ਅੱਲਾ ਹਾਫਿਜ਼।